पंजाबी दर्शकों के सारे तो बहुत बहुत स्वागत कर दिया। मेरा नाम है अंजना प्राशर। दोस्तों हर थर्सडे की तरह अज भी असी थोड़े सामने हाजिर हाँ इस प्रोग्राम में लैके विद डॉक्टर इफ्तिकार चौधरी फ्रॉम होम्योपैथ इन हर्बल तो जिन्हों के नाल असी गलबात करते हैं। थोड़े कोई भी सवाल ने इस प्रोग्राम लाइव शो के कॉल करके सानू पूछ भी सकते हो। शो के दौरान असी थोड़ा लाइव नंबर भी दिखाते रहा करांगे ताकि तुसी उचे नंबर नोट डाउन करके सानू इस प्रोग्राम के कॉल भी कर सकते हो। नाल इस दे नाल ही ये प्रोग्राम जिहड़ा हैगा असी जस्ट पंजाबी यूट्यूब ते भी टैलीकास्ट कर रहे हैं। उत्थे भी तुसी ये प्रोग्राम देख सकते हो। थोड़े कोई कॉमेंट्स ने या थोड़े कोई सवाल ने उत्थे भी तुसी पोस्ट कर सकते हो एंड दैन असी फिर डॉक्टर चौधरी नाल वो कॉमेंट्स से थोड़े जिहड़े भी सवाल ने असी डिस्कशन कर सकते हैं। दोस्तों आइए स्वागत करते हैं डॉक्टर चौधरी जी का इस प्रोग्राम के विच। सत श्री अकाल जी, अस्सलाम वालेकुम एंड वेलकम करते हैं। सत श्री अकाल, अस्सलाम वालेकुम। की हाल है तुहाडा? बिल्कुल ठीक। हर थर्सडे तरह असी तो हाजिर हो जाते हैं साडे जस्ट पंजाबी देखने वाले दर्शकों के नाल। डॉक्टर चौधरी हमेशा की तरह असी किसी ना किसी टॉपिक पर गल करते हैं, कोई ना कोई ऐसी चीज़ों के जिहदे कि साडे दर्शक भी इस तो लाभ लै सकते हैं है ना। तुहाडे नाल कॉल करके थोड़े सवाल भी पूछ सकते हैं। जरूर, हाँ जी। शुरू करते हैं जिस तरह कि आपां पहला भी गल कर रहे सीगे कुछ इहो जी रूटीन रेगुलरली जी चीज़ां असी यूज़ करते हैं एंड करते करते ओवर यूज़ हो जाते हैं। जिस तरह के हुण मैं ये नहीं कहांगी कि सारे करते हैं पर यस साडे स्पैशली विमेन दे बैग्स सबसे पहली गल हैगी आ। we like to carry big bags काफी इवन ओवर यूज ਤੋਂ ਇਲਾਵਾ मैं ਕਹਾਂਗਾ ਕਿ ਨਾਰਮਲ ਯੂਜ਼ ਵੀ ਜਿਹੜਾ ਹੈ ਨਾ ਉਹਨਾਂ ਦਾ ਅਗਰ ਤੁਸੀਂ ਫਾਰ ਐਗਜ਼ਾਮਪਲ ਬੈਗ ਦੀ ਗੱਲ ਕਰ ਲਿਓ ਤੁਸੀਂ ਹੁਣ ਸ਼ੋਲਡਰ ਬੈਗ ਹੈ ਜਾਂ ਵੈਸੇ ਕੈਰੀ ਔਨ ਬੈਗ ਹੈ ਤੇ ਉਹਦੇ ਉਹ ਬੈਗ ਨੂੰ ਯੂਜ਼ ਕਰਨਾ ਬੁਰੀ ਗੱਲ ਨਹੀਂ ਹੈ ਲੇਕਿਨ ਅਗਰ ਉਹਦੇ ਤੁਸੀਂ 15 ਪਾਉਂਡ ਉਹਦੀ ਚੀਜ਼ਾਂ ਪਾਈਆਂ ਹੋਈਆਂ ਨੇ ਔਰ ਕਈ ਦਫਾ ਮੈਂ ਦੇਖਿਆ ਕਿ ਪੇਸ਼ੈਂਟ ਵੀ ਆਉਂਦੇ ਆ ਤੇ ਉਹ ਇੰਨੀਆਂ ਚੀਜ਼ਾਂ ਪਾਈਆਂ ਹੁੰਦੀਆਂ ਨੇ ਔਰ ਸਾਰਾ ਦਿਨ ਉਹਨੂੰ ਕੈਰੀ ਕਰਕੇ ਔਰ ਜ਼ਰੂਰਤ ਕੋਈ ਵੀ ਨਹੀਂ ਹੁੰਦੀ ਇੱਕ ਚੀਜ਼ ਦੀ ਵੀ। ਤੇ ਸ਼ੋਲਡਰ ਪੇਨ ਜਿਹੜਾ ਇਹ ਬਹੁਤ ਵੱਡੀ ਵਜ੍ਹਾ ਇਸ ਚੀਜ਼ ਦੀ ਕਿ ਅਗਰ ਤੁਸੀਂ ਬੈਗ ਤੁਹਾਡਾ weight ਬਹੁਤ ਜ਼ਿਆਦਾ ਹੈ ਤੇ ਉਹ ਬਜਾਏ ਤੁਸੀਂ ਟੈਸਟ ਕਰਾਉਂਦੇ ਰਹੋ ਔਰ ਮਤਲਬ ਇਹ ਨੋਟਿਸ ਹੀ ਨਹੀਂ ਕਰਦੇ ਬੰਦੇ। ਜਾਂ ਬੈਕ ਪੈਕ ਜਿਹੜਾ ਹੁੰਦਾ ਬੱਚਿਆਂ ਦੇ ਅੱਜ ਕੱਲ੍ਹ ਇੰਨੀਆਂ ਕਿਤਾਬਾਂ ਹੁੰਦੀਆਂ ਨੇ ਹੈਵੀ weight ਹੁੰਦਾ ਔਰ ਉਹ ਵਿਚਾਰੇ ਕੁੱਬੇ ਹੋ ਕੇ ਚੱਲ ਰਹੇ ਹੁੰਦੇ ਆ 5-5 10-10 ਸਾਲ ਦੇ ਬੱਚੇ ਜਿਹੜੇ ਨੇ ਉਹਨਾਂ ਦਾ 20-20 ਪਾਉਂਡ ਦਾ ਜਿਹੜਾ ਉਹ ਬੈਗ ਹੋ ਜਾਂਦਾ ਤੇ ਮੈਂ ਕਹਾਂਗਾ ਕਿ ਇਹਨਾਂ ਚੀਜ਼ਾਂ ਨੂੰ ਜ਼ਰਾ ਕੋਸ਼ਿਸ਼ ਕਰਕੇ ਤੁਸੀਂ ਬੈਗ ਦਾ ਜਿਹੜਾ weight ਹੈ ਘੱਟ ਤੋਂ ਘੱਟ ਹੋਣਾ ਚਾਹੀਦਾ ਤਾਂ ਕਿ ਤੁਹਾਡੇ ਬਾਡੀ ਤੇ ਜ਼ੋਰ ਨਾ ਪਵੇ। ਅਗਰ ਤੁਸੀਂ ਸ਼ੋਲਡਰ ਤੇ ਪਾਓਗੇ ਤੁਸੀਂ ਇੱਕ ਤਰਫ ਲਟਕ ਜਾਓਗੇ। ਜ਼ਾਹਿਰ ਹੈ ਉਹ ਤੁਸੀਂ ਅਗਰ 15-20 ਪਾਉਂਡ ਹੈ ਅਗਰ ਤੇ ਅਗਰ 10 ਪਾਉਂਡ ਵੀ ਹੈ ਇਵਨ 5 ਪਾਉਂਡ ਵੀ ਹੈ ਤੇ ਇਜ਼ ਨਾਟ ਅ ਗੁੱਡ ਵੇ ਕਿ ਆਪਣੀ ਮੈਡੀਕਲ ਪ੍ਰੋਬਲਮ ਤੁਸੀਂ ਵਧਾ ਲਓ ਜਾਂ ਕਿ ਸ਼ੁਰੂ ਕਰ ਲਓ। ਇਵਨ ਯੰਗ ਲੋਕ ਨੇ ਜਿਹੜੇ ਉਹਨਾਂ ਦਾ ਵੀ ਇਹ ਪ੍ਰੋਬਲਮ ਹੋ ਜਾਂਦਾ ਹੈ। तो मतलब कि कोशिश तो सारे दी यही होंदी कि बैग घट तो घट चीज़ा होवे बट समहाउ स्पेशली वुमेन दी मैं गल करी बैग से बहुत चीज़ा हो जांदी एंड आई विल बी गिल्टी ऑन दैट टू कि मेरे भी नहीं लेकिन मैं नहीं कह रहा कि ਤੁਸੀਂ ਬਿਲਕੁਲ ਹੀ ਉਨ ਚੀਜ਼ਾਂ ਨੂੰ ਨਾ ਯੂਜ਼ ਕਰੋ ਲੇਕਿਨ ਫालतू ਚੀਜ਼ਾਂ ਬਹੁਤ ਸਾਰੀਆਂ ਹੁੰਦੀਆਂ ਨੇ ਜਿਹੜੀਆਂ ਕਿ ਤੁਸੀਂ ਪੂਰਾ ਦਿਨ ਸਮਝਦੇ ਹੋ ਕਿ ਮੈਂ ਯੂਜ਼ ਕਰਾਂਗੀ ਕੰਮ ਤੇ ਜਾਵਾਂਗੀ ਉੱਥੇ ਜਾਣਾ ਇੱਧਰ ਜਾਣਾ ਹੋ ਸਕਦਾ ਹੈ ਜ਼ਰੂਰਤ ਪਵੇ ਨੋਟਬੁੱਕ ਨੇ ਪੈਨਸ ਨੇ ਹੋਰ ਜਿਹੜਾ ਜ਼ਰੂਰੀ ਸਮਾਨ ਹੈ ਤੁਹਾਡਾ मतलब वो होना चाहिए लेकिन फालतू चीज़ों उन्होंने ਨੂੰ ਕੱਢੋ ਜਿੰਨਾ ਅਵੋਇਡ ਕਰ ਸਕਦੇ। ਹਾਂ ਅਗਰ ਤੁਸੀਂ ਡਰਾਈਵ ਕਰਦੇ ਹੋ ਤੁਸੀਂ ਇੱਕ ਪੈਚ ਇੱਕ ਜਿਸ ਤਰ੍ਹਾਂ ਕੋਈ ਬੈਗ ਬਣਾ ਲਓ ਜਿਹੜੀਆਂ ਚੀਜ਼ਾਂ ਤੁਸੀਂ ਸਮਝਦੇ ਹੋ ਕਿ ਤੁਹਾਨੂੰ ਜ਼ਰੂਰਤ ਹੋਣ ਦੀਆਂ ਤੁਸੀਂ ਉਹ ਗੱਡੀ 'ਚ ਰੱਖ ਲਓ ਮਤਲਬ ਉਹਨੂੰ ਕੈਰੀ ਨਾ ਕਰੋ। ਇਵਨ ਬੈਗ ਵੀ ਜਿਹੜੇ ਨੇ ਉਹ ਐਕਸਪੈਂਸਿਵ ਬੈਗ ਨੇ ਉਹਨਾਂ ਦਾ ਵੀ weight ਬਹੁਤ ਹੁੰਦਾ ਹੈ 3-4 ਪਾਉਂਡ ਦਾ ਤੇ ਉਹ weight ਹੀ ਹੁੰਦਾ ਤੇ ਅਗਰ ਉਹਦੇ 'ਚ ਹੋਰ ਚੀਜ਼ਾਂ ਪਾ ਕੇ ਤੁਸੀਂ ਆਪਣੇ ਸ਼ੋਲਡਰ ਨੂੰ ਦਰਦ ਕਰਾਉਣਾ ਤੇ ਇਸ ਵਾਸਤੇ ਚੰਗਾ ਹੈ ਕਿ ਤੁਸੀਂ ਉਹਨਾਂ ਚੀਜ਼ਾਂ ਤੋਂ ਬਚੋ ਔਰ बैग पैक ਜਿਹੜਾ ਬੱਚਿਆਂ ਦੀ ਵੀ ਕਿਤਾਬਾਂ ਉਹਨਾਂ ਨੂੰ ਵੀ ਮਿਨੀਮਮ ਕਰੋ ਤਾਂ ਕਿ ਉਹ ਬੱਚੇ ਵੀ ਰਿਲੈਕਸ ਹੋ ਕੇ ਜਾਣ ਔਰ ਇਤਨਾ ਕੈਰੀ ਨਾ ਕਰਨ weight। ਵੈਰੀ ਨਾਈਸ। ਅੱਛਾ ਜੀ ਆਪਾਂ ਗੱਲ ਕਰਦੇ ਬੈਕ ਪੇਨ ਦੀ। ਹੁਣ ਪੇਨ ਸੀ ਸ਼ੋਲਡਰ ਦੀ ਜਿਸ ਤੁਸੀਂ ਕਿਹਾ ਹੈਗਾ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਸਵੇਰੇ ਉਠੋ ਬੈਕ ਪੇਨ ਹੋਣ ਲੱਗ ਜਾਂਦੀ ਹੈਗੀ ਆ ਕਹਿੰਦੇ ਮੈਟਰਸ ਠੀਕ ਨਹੀਂ ਹੁੰਦੇ ਵੀ ਡੋਂਟ ਨੋ ਵਾਟ ਇਟ ਇਜ਼ ਪਰ ਅਸੀਂ ਫਿਰ ਕੀ ਕਰਦੇ ਹਾਂ ਜਾਂ ਤਾਂ ਫਿਰ ਹੀਟਿੰਗ ਪੈਚ ਲਾ ਕੇ ਹੀਟਿੰਗ ਪੈਡ ਲੈ ਕੇ ਉਹ ਫਿਰ ਕਾਫੀ ਇੱਕ ਰੂਟੀਨ ਹੀ ਬਣ ਜਾਂਦੀ ਫਿਰ ਆਪਾਂ ਕਹਿੰਦੇ ਚਲੋ ਛੱਡੋ ਜੀ
ਦਰਦ ਹੋ ਰਿਹਾ ਹੈਗਾ, ਉਹਦੇ ਲਈ ਆਪਾਂ ਕਿਸ ਤਰ੍ਹਾਂ ਪ੍ਰੀਵੈਂਟ ਕਰ ਸਕਦੇ ਦੇਖੋ ਬੈਕ ਪੇਨ ਸਪੈਸ਼ਲੀ ਔਰਤਾਂ ਵਿੱਚ ਬਹੁਤ ਸਾਰੀਆਂ ਉਹਦੀਆਂ ਵਜ੍ਹਾ ਹੁੰਦੀਆਂ ਨੇ ਓਕੇ ਔਰ ਅਗਰ ਤੁਸੀਂ ਟੈਸਟ ਕਰਾ ਕੇ ਵੀ ਡਾਕਟਰ ਨੇ ਤੁਹਾਨੂੰ ਕਹਿ ਦਿੱਤਾ ਤੁਸੀਂ ਸਹੀ ਹੋ, ਕੋਈ ਪ੍ਰੋਬਲਮ ਨਹੀਂ ਹੈ, ਹੁਣ ਤੁਸੀਂ ਜਾ ਕੇ ਥੈਰੇਪੀ ਕਰਾ ਲਓ। ਥੈਰੇਪੀ ਕਰਨ ਨਾਲ ਕੀ ਹੈ, ਤੁਹਾਡੀ ਬਲੱਡ ਸਰਕੂਲੇਸ਼ਨ ਹੁੰਦੀ ਹੈ ਤੇ ਉਹਦੇ ਨਾਲ ਥੋੜਾ ਬਹੁਤ ਫਰਕ ਪੈਂਦਾ ਹੈ। ਲੇਕਿਨ ਇਹ ਇੰਟਰਨਲ ਪ੍ਰੋਬਲਮ ਵੀ ਹੁੰਦੇ ਆ ਔਰਤਾਂ ਵਿੱਚ, ਖਾਸ ਤੌਰ ਤੇ ਲਿਕੋਰੀਆ ਦਾ ਪ੍ਰੋਬਲਮ ਜਿਹੜਾ ਹੈ ਬਹੁਤ ਜ਼ਿਆਦਾ ਕਾਮਨ ਹੈ ਔਰ ਉਹਦੀ ਵਜ੍ਹਾ ਨਾਲ ਉਹਨਾਂ ਦੇ ਨਿਊਟ੍ਰੀਐਂਟਸ ਬਹੁਤ ਜ਼ਾਇਆ ਹੋ ਜਾਂਦੇ ਨੇ ਤੇ ਉਹਦੀ ਵਜ੍ਹਾ ਨਾਲ ਕਮਜ਼ੋਰੀ ਹੋ ਜਾਂਦੀ ਹੈ, ਉਹਦੀ ਵਜ੍ਹਾ ਨਾਲ ਉਹਨਾਂ ਦੀ ਸਕਿਨ ਵੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਸਪੈਸ਼ਲੀ ਜਿਹੜੇ ਬਰਾਊਨ ਪੈਚਸ ਹੋ ਜਾਂਦੇ ਨੇ ਨੱਕ ਤੇ, ਤੁਹਾਡੇ ਚੀਕਸ ਤੇ ਔਰਤਾਂ ਦੇ, ਤੇ ਉਹ ਇਹ ਵਜ੍ਹਾ ਹੁੰਦੀ ਹੈ। ਅਗਰ ਉਹ ਤੁਸੀਂ $100 ਦਾ ਅਗਰ ਮਤਲਬ ਫੇਸ਼ੀਅਲ ਵੀ ਕਰਾ ਲੋਗੇ ਤੇ ਉਹਦੇ ਨਾਲ ਨਹੀਂ ਫਰਕ ਪਏਗਾ, ਰਾਦਰ ਕਿ ਤੁਹਾਨੂੰ ਅੰਦਰੋਂ ਜਿਹੜਾ ਵੀਕਨੈਸ ਹੈ ਉਹਦਾ ਟੇਕ ਕੇਅਰ ਕੀਤਾ ਜਾਏ। ਤੇ ਉਹਦੇ ਵਾਸਤੇ ਹੋਮਿਓਪੈਥਿਕ ਹਰਬਲ ਅਸੀਂ ਰეკਮੈਂਡ ਕਰਨੇ ਆ, ਡਿਫਰੈਂਟ ਕਿਸਮ ਨੇ, ਹਰ ਇੱਕ ਦੇ ਡਿਪੈਂਡ ਕਰਦਾ ਕੀ ਪ੍ਰੋਬਲਮ ਹੈ ਉਹ ਫਾਈਂਡ ਆਊਟ ਕਰਕੇ ਉਹਦੇ। ਔਰ ਦੂਸਰੀ ਇੱਕ ਹੋਰ ਚੀਜ਼ ਬੜੀ ਕਾਮਨ ਹੈ, ਕਬਜ਼ ਜਿਹੜੇ ਹੈ ਨਾ, ਕਾਂਸਟੀਪੇਸ਼ਨ, ਉਹਦੀ ਵਜ੍ਹਾ ਨਾਲ ਵੀ ਬੈਕ ਪੇਨ ਤੁਹਾਨੂੰ ਹੁੰਦਾ ਹੈ। ਅੱਛਾ, ਉਸ ਤੋਂ ਇਲਾਵਾ ਇੱਕ ਹੋਰ ਬੜੀ ਕਾਮਨ ਚੀਜ਼ ਹੈ ਕਿ ਜਿਹੜੇ ਹਾਈ ਹੀਲ ਪੈਂਦੀਆਂ, ਮਤਲਬ ਤੁਸੀਂ ਹੱਸ ਰਹੇ ਹੋ ਤੁਸੀਂ ਵੀ ਪਾਈ ਹੋਈ ਹੈ ਹਾਈ ਹੀਲ, ਰਾਈਟ? ਕਿ ਨਹੀਂ ਪਾਉਂਦੇ, ਸ਼ੌਕ ਹੈ ਜੀ, ਅੱਗੇ ਤੁਸੀਂ ਇੰਨੇ ਲੰਬੇ ਹੋ, ਉਸ ਤੋਂ ਜ਼ਿਆਦਾ ਹੋਰ ਲੰਬਾ ਹੋਣਾ ਚਾਹੁੰਦੇ ਹੋ, ਯੂ ਨੋ, ਤੇ ਲਾਈਕ ਦੈਟ। ਤੇ ਹਾਈ ਹੀਲ ਨਾਲ ਕੀ ਹੁੰਦਾ ਕਿ ਤੁਹਾਡਾ ਬੈਲੈਂਸ ਜਿਹੜਾ ਨਾ ਉਹ ਖਰਾਬ ਹੋ ਜਾਂਦਾ ਬਾਡੀ ਦਾ। ਤੁਸੀਂ ਜਿਸ ਤਰ੍ਹਾਂ ਇਸ ਤਰ੍ਹਾਂ ਚੱਲਦੇ ਹੋ ਜਿਸ ਤਰ੍ਹਾਂ ਤੁਹਾਨੂੰ ਕੋਈ ਧੱਕਾ ਦੇ ਰਿਹਾ ਪਿੱਛੋਂ, ਰਾਈਟ? ਤੇ ਇਮੈਜਿਨ ਉਹ ਸਾਰਾ ਪ੍ਰੈਸ਼ਰ ਜਿਹੜਾ ਕੀ ਹੋਏਗਾ, ਬੈਕ ਤੇ ਪਏਗਾ ਨਾ, ਔਰ ਤੁਹਾਡੀ ਕੈਫ ਮਸਲ ਤੇ ਵੀ ਪਏਗਾ। ਤੁਹਾਨੂੰ ਇਹ ਬਹੁਤ ਸੀਰੀਅਸ ਪ੍ਰੋਬਲਮ ਹੁੰਦੇ ਨੇ ਇਹਦੇ ਨਾਲ, ਔਰ ਕਈ ਲੋਕ ਰਿਅਲਾਈਜ਼ ਹੀ ਨਹੀਂ ਕਰਦੇ, ਡਾਕਟਰ ਕੋਲ ਚਲੇ ਜਾਂਦੇ ਜੀ ਬੈਕ ਪੇਨ ਹੈ ਮੈਨੂੰ, ਔਰ ਹਾਈ ਹੀਲ ਪਾ ਕੇ ਜਾ ਰਹੇ ਨੇ, ਰਾਈਟ? ਉਹ ਭਾਈ ਹਾਈ ਹੀਲ ਲਾ ਦੋ, ਪਲੇਨ ਜੁੱਤੇ ਪਾ ਲਓ, ਮਤਲਬ ਲੈਵਲ, ਮਤਲਬ ਜੇ ਕਿ ਜ਼ਿਆਦਾ ਉਹ ਬੈਲੈਂਸ ਤੁਹਾਡਾ ਪੈਰ ਸਿੱਧਾ ਰਵੇ, ਤੇ ਉਹਦੇ ਨਾਲ ਤੁਹਾਡਾ ਕਾਫੀ ਮਸਲਾ ਹੱਲ ਹੋ ਜਾਂਦਾ। ਤੇ ਇਹ ਚੀਜ਼ਾਂ ਨੇ ਜਿਹੜੀਆਂ ਅਸੀਂ ਡੇਲੀ ਯੂਜ਼ ਕਰਨੇ ਆ, ਲੇਕਿਨ ਮਤਲਬ ਇਹਦੀ ਵਜ੍ਹਾ ਨਾਲ ਤੁਹਾਨੂੰ ਪ੍ਰੋਬਲਮ ਹੁੰਦੀ ਹੈ। ਓਕੇ, ਚਲੋ ਹੁਣ ਤਾਂ ਤੁਸੀਂ ਮੇਰੀ ਹਾਈ ਹੀਲ ਦਾ ਵੀ ਕਹਿਤਾ ਕਿ ਹਾਈ ਹੀਲ ਨਹੀਂ ਪਾਣੀ ਹੈਗੀ ਆ, ਇਵਨ ਤਾਂ ਮੈਨੂੰ ਅੱਜ ਪਾ ਕੇ ਵੀ ਨਹੀਂ ਆਣਾ ਚਾਹੀਦਾ ਸੀਗਾ। Dr. Chaudhary, as soon as I came to the studio and I sat down and Dr. Chaudhary sat down and said, Anjana, heel? मैं कहा yes. Anyways, ਅੱਗੇ ਫੋਨ ਵਗੈਰਾ ਤੁਸੀਂ ਕਾਫੀ ਘੱਟ ਕਰਦੇ, ਦੇਖੋ ਕਿੰਨਾ ਤੁਹਾਨੂੰ ਸਕੂਨ, ਤੁਸੀਂ ਦੱਸੋ ਮਤਲਬ ਬਿਲਕੁਲ ਬਿਲਕੁਲ ਐਕਚੁਅਲੀ ਕਿੰਨਾ ਤੁਹਾਨੂੰ ਸਕੂਨ ਆ ਗਿਆ ਇतना ਫੋਨ ਤੁਸੀਂ ਅਗਰ ਸੋਸ਼ਲ ਮੀਡੀਆ ਪਹਿਲਾਂ ਯੂਜ਼ ਕਰਦੇ ਸੀ ਤੇ ਉਹ ਤੁਸੀਂ ਹੁਣ ਬਿਲਕੁਲ ਖਤਮ ਕਰ ਦਿੱਤਾ ਹੈ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਡਾਕਟਰ ਚੌਧਰੀ, ਸੋਸ਼ਲ ਮੀਡੀਆ ਦਾ ਤਾਂ ਚਲੋ ਖੈਰ ਆਮ ਆਫ, ਠੀਕ ਹੈ, ਫੇਸਬੁੱਕ, ਇੰਸਟਾਗ੍ਰਾਮ ਐਂਡ ਟਿਕਟੌਕ ਜਿੰਨੇ ਵੀ ਸੀਗੇ ਆਮ ਆਫ। ਪਰ ਇਹ ਹੁੰਦਾ ਹੁਣ ਦੂਜਿਆਂ ਦੇ ਨਾਲ ਬੈਠੇ ਹੁੰਦੇ ਨਾ, ਸਾਰੇ ਜਣੇ ਆਪਣੇ ਸੋਸ਼ਲ ਮੀਡੀਆ ਤੇ ਹੁੰਦੇ, ਮੈਂ ਹੁਣ ਇਕੱਲੀ ਬੈਠੀ ਹਾਂ, ਲਾਈਕ ਓਕੇ ਹੁਣ ਮੈਂ ਕਨਵਰਸੇਸ਼ਨ ਹੁੰਦਾ ਵੀ ਹੈਗਾ ਕਿ ਆਪਾਂ ਇਨੀਸ਼ੀਏਟ ਕਰੀਏ ਨਾ ਉਹਦਾ, but everybody gets busy in their social media। ਤੇ ਅੱਜ ਤੁਹਾਨੂੰ ਮੈਂ ਕਹਿ ਰਿਹਾ ਕਿ ਤੁਸੀਂ ਉਹਨਾਂ ਨੂੰ ਇਹ ਪ੍ਰਚਾਰ ਕਰੋ ਨਾ ਜਿਹੜਾ ਤੁਸੀਂ ਆਪੂ ਫਾਲੋ ਕੀਤਾ ਹੈ, ਤੇ ਉਹਨਾਂ ਨੂੰ ਇਹ ਦੱਸੋ ਤਾਂ ਕਿ ਉਹਨਾਂ ਦੀ ਸਿਹਤ ਅੱਛੀ ਹੋਵੇ, ਕਿਉਂਕਿ ਫੋਨ ਮਤਲਬ ਕੋਈ ਬੁਰੀ ਗੱਲ ਨਹੀਂ ਹੈ ਫੋਨ ਯੂਜ਼ ਕਰਨਾ, ਲੇਕਿਨ ਇਮੈਜਿਨ ਕਰੋ ਕਿ ਅਗਰ ਤੁਸੀਂ 12 ਘੰਟੇ ਜਾਗ ਰਹੇ ਹੋ, ਮਤਲਬ ਦਿਨ ਦਾ ਟਾਈਮ ਹੈ ਜਾਂ ਇਵਨ ਰਾਤ ਨੂੰ ਬੈੱਡ 'ਚ ਪਏ ਹੋਏ ਤਾਂ ਵੀ ਤੁਸੀਂ ਫੋਨ ਯੂਜ਼ ਕਰ ਰਹੇ ਹੋ, ਕਿੰਨੇ ਘੰਟੇ ਯੂਜ਼ ਕਰਦੇ ਹੋ? ਇਮੈਜਿਨ ਅੱਖਾਂ 'ਤੇ ਕਿਤਨਾ ਪ੍ਰੈਸ਼ਰ ਪੈਂਦਾ, ਤੁਹਾਡੀ ਨੈਕ 'ਤੇ ਕਿੰਨਾ ਪ੍ਰੈਸ਼ਰ ਪੈਂਦਾ, ਤੁਸੀਂ ਹੱਥਾਂ ਨਾਲ ਟਾਈਪ ਕਰਦੇ ਹੋ, ਉਹਦੇ ਨਾਲ ਬੱਚਿਆਂ ਨੂੰ ਉਹਨਾਂ ਦੀਆਂ ਉਂਗਲੀਆਂ ਟੇੜੀਆਂ ਹੋ ਗਈਆਂ ਨੇ, ਅਰਥਰਾਈਟਿਸ ਹੋ ਗਿਆ ਬਿਕਾਜ਼ ਆਫ ਦੈਟ, ਯੂ ਨੋ, ਟੂ ਮਚ ਟਾਇਰਡ ਹੋ ਜਾਂਦੇ ਨੇ ਅੰਗੂਠੇ ਔਰ ਹੱਥ। ਤੇ ਇਹਨਾਂ ਚੀਜ਼ਾਂ ਤੁਸੀਂ ਰਿਅਲਾਈਜ਼ ਕਰੋ ਨਾ, ਜਸਟ ਫਿਊ ਆਵਰ ਇਜ਼ ਓਕੇ ਫॉर द डे, ਲੇਕਿਨ ਇਹ ਨਹੀਂ ਕਿ ਉਸ ਤੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ, ਤਾਂ ਕਿ ਤੁਹਾਡੀ ਅੱਖਾਂ ਵੀ ਸਹੀ ਰਹਿਣ, ਤੁਹਾਡੇ ਦਿਮਾਗ ਵੀ ਸਹੀ ਰਵੇ। ਇੰਨਾ ਬੰਦਾ ਦਿਮਾਗ 'ਤੇ ਬੋਝ ਹੁੰਦਾ ਕਿ ਤੁਸੀਂ ਉਹ ਸਕਰੀਨ ਦੀ ਲਾਈਟ ਹੁੰਦੀ ਹੈ ਉਹ ਤੁਹਾਨੂੰ ਅਫੈਕਟ ਕਰਦੀ ਹੈ, ਤੁਹਾਨੂੰ ਨੀਂਦ 'ਚ ਪ੍ਰੋਬਲਮ ਆ ਜਾਂਦੀ ਹੈ। ਅਗਰ ਤੁਸੀਂ ਰਾਤ ਨੂੰ ਸੌਂਦਿਆਂ ਅਗਰ ਫੋਨ ਨੂੰ ਦੇਖੋਗੇ ਤਾਂ ਤੁਸੀਂ ਉਹ ਮਤਲਬ ਕੋਈ ਖਾਸ ਇੱਕ ਚੀਜ਼ ਤੁਸੀਂ ਨਹੀਂ ਦੇਖਣੀ ਕਿ ਬਈ ਇਹ ਨਹੀਂ ਦੇਖਣਾ, ਇਹ ਨਹੀਂ ਦੇਖਣਾ। ਓਵਰਆਲ ਤੁਹਾਡੇ ਜਿਹੜੇ ਗੈਜਟਸ ਨੇ, ਜਿਹੜੇ ਚੀਜ਼ਾਂ ਨੇ, ਫੋਨ ਹੈ ਜਾਂ ਕੰਪਿਊਟਰ ਹੈ ਜਾਂ ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ, ਔਰ ਬੱਚਿਆਂ ਨੂੰ ਵੀ ਇਸ ਚੀਜ਼ ਤੋਂ ਅਵਾਇਡ ਕਰੋ ਤਾਂ ਕਿ ਬਹੁਤ ਸਾਰੇ ਤੁਸੀਂ ਮੈਡੀਕਲ ਪ੍ਰੋਬਲਮ ਤੋਂ ਬਚ ਸਕਦੇ ਹੋ। ਓਕੇ, ਸੋ ਵੈਲ ਮੈਂ ਤਾਂ ਇਹ ਕਹਾਂਗੀ ਸਾਰੇ ਦਰਸ਼ਕਾਂ ਨੂੰ, ਆਈ ਥਿੰਕ since Dr. Chaudhary and I, we are doing this, I think Dr. Chaudhary ਵੀ ਬਹੁਤ ਹੀ ਘੱਟ social media use ਕਰਦੇ ਨੇ,
I started doing that too, and I think अब मिलके सब कुछ करते हैं, कोशिश करते हैं. It's a baby step, छोटे से step है, but let's see how far we can go. ਜੀ ਜੀ ਸਲੋਲੀ ਤੁਸੀਂ ਕਰ ਸਕਦੇ ਹੋ ਔਰ ਇਹ ਕਿੰਨੀਆਂ ਚੀਜ਼ਾਂ ਤੁਸੀਂ ਯੂਜ਼ ਕਰਦੇ ਹੋ ਨਾ ਤੁਸੀਂ ਸਮਝਦੇ ਤੁਹਾਡੇ ਵਾਸਤੇ ਫਾਇਦੇਮੰਦ ਹੈ ਲੇਕਿਨ ਤੁਸੀਂ ਇੰਨਾ ਉਹਨੂੰ ਯੂਜ਼ ਕਰਦੇ ਹੋ ਕਿ ਉਹ ਅਬਿਊਜ਼ ਕਰ ਦਿੰਦੇ ਹੋ ਬਲਕਿ ਯੂਜ਼ ਨੂੰ ਨਹੀਂ ਅਬਿਊਜ਼ ਕਹਿਣਾ ਚਾਹੀਦਾ ਤੇ ਉਹਦੇ ਨਾਲ ਤੁਹਾਨੂੰ ਮੈਡੀਕਲ ਹੈਲਥ ਪ੍ਰੋਬਲਮ ਬਹੁਤ ਹੋ ਜਾਂਦੀ ਹੈ Okay. अच्छा दी गल करते हैं स्किन केयर ਲਈ women regularly अपनी skin take care ਕਰਦੇ ਹੈਗੇ ਆ you know sometimes we spend lot of money you know ਚਾਹੇ ਉਹ skin ਦੀ cream ਲਈ ਹੋਵੇ ਜਾਂ ਫਿਰ wrinkles ਦੇ ਲਈ ਹੋਵੇ ਜਾਂ ਫਿਰ dark circles ਲਈ ਹੋਵੇ ਉਹਦੇ ਬਾਰੇ ਵੀ ਆਪਾਂ ਗੱਲ ਕਰਨਾ ਚਾਹਾਂਗੇ ਤੇ ਨਾਲ ਦੇ ਨਾਲ men ਜਿਹੜੇ ਕਿ ਨੇ ਉਹਨਾਂ ਦੇ ਲਈ ਕੀ ਹੋਮਿਓਪੈਥੀ ਦੇ ਵਿੱਚ ਕਿ ਉਹਨਾਂ ਦੀ ਸਕਿਨ ਟੇਕ ਕੇਅਰ ਕਰਨ ਲਈ ਟ੍ਰੀਟਮੈਂਟ ਜਾਂ ਕੁਝ ਇਸ ਤਰ੍ਹਾਂ ਦਾ ਤੁਸੀਂ ਦੱਸਣਾ ਬਿਲਕੁਲ ਸਕਿਨ ਕੇਅਰ ਵਾਸਤੇ ਮੈਨ ਵੂਮਨ ਤੇ ਇੱਕੋ ਹੀ ਪ੍ਰੋਬਲਮ ਹੈ ਕੋਈ ਇਹ ਨਹੀਂ ਕਿ ਉਹਨਾਂ ਦਾ ਕੋਈ ਵੱਖਰਾ ਪ੍ਰੋਬਲਮ ਹੈ ਜਸਟ ਲਾਈਕ ਮੇਬੀ ਬਿਕਾਜ਼ ਆਫ ਦਾ ਹਾਰਮੋਨਲ ਚੇਂਜਸ ਐਂਡ ਆਲ ਥੀਸ ਥਿੰਗਸ ਲੜਕੀਆਂ ਨੂੰ ਹੋਰ ਕਿਸਮ ਦੀ ਪ੍ਰੋਬਲਮ ਹੋ ਜਾਂਦੀ ਹੈ ਸਕਿਨ ਤੇ ਜਾਂ ਮੈਚੁਰ ਵੂਮਨ ਜਿਹੜੇ ਮੈਨੋਪਾਜ਼ ਸਿੰਪਟਮ ਹੁੰਦੇ ਉਹਦੇ ਨਾਲ ਉਹਨਾਂ ਦੀ ਸਕਿਨ ਖਰਾਬ ਹੋ ਜਾਂਦੀ ਹੈ ਡਾਕਟਰ ਚੌਧਰੀ ਬ੍ਰੇਕ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀਗੇ ਸਕਿਨ ਕੇਅਰ ਦੇ ਬਾਰੇ ਮੈਨ ਐਂਡ ਵੂਮਨ ਕਿਉਂ ਨਾ ਆਪਾਂ ਉਹਦੇ ਨਾਲ ਕੰਟੀਨਿਊ ਕਰੀਏ yeah skin man woman is a you know skin is skin but you know the mostly I would recommend my patients if you have too many toxin in the body and that shows on your skin you understand so for that I recommend detox program okay and always I say drink lot of water eat you know moderation like zyada fruit nahi khane kai log bahut hi they eat a lot of fruits all the time but no just like one apple or one banana like that and drink lot of water and that will help your skin and skin supplement we recommend we have very good supplements called Amidine tablets. It has zinc, vitamin C, and is fish protein, and is very good for lines, wrinkles, and discoloration. So those kind of things, you know. And we do have a cream also. It's called Amidine cream. Cathedales cream is all natural with vitamin E and all the nutrients in there, and without any preservatives and any harsh chemicals in there. So people can use that one also. And if somebody has acne problem, then we have acne cream also, acne gel, and acne tablets also. It has to be, you know, like this thing has to be taken care from inside actually. You know, the detox is very good, drinking water is good, and then if depending on person to person what problem they have acne or they have a discoloration and especially the brown spots on the woman face is because of your liver problem, your digestive problem, your constipation and you know yeast infection, licoria, you know the voice discharge, and because of that your nutrients you lose, you know, and this way your skin get very bad, discolored and lines, wrinkles, and when mature women like after menopause, you know, the hormonal changes, and you know those things has to be taken care with the homeopathic and herbal medicine rather than you have a facial, like you facial a little bit help you from not from inside, you know, and people wanna be like use bleach creams to get fair color or like so this is just like a you know temporary thing. And this way your skin get more like a sensitive also, and this is not a solution, has to be inside, you know, from the inside you get better, then your face, your whole body skin get better. It's like a routine and plus also a natural way of getting skin radiant and glowing at the same time. Dr. Chaudhary, we're talking about the skin right now. I do want to ask you about, I know that you said it's men and women, it's the same it's not much medication, you know, like not products, like what would you recommend and stuff like that. Especially for women, if you talk about, some women do get UTI very much often. Some women get a week, sometimes they get once a month, sometimes it's like a regular, and then they go on antibiotics. So it's like their life is dependent on that. First of all, how and why do women, especially these women, do get UTI more often, and how can homeopathy can help that? Okay, mostly
not drinking enough water, that's the number one cause, you know. And if you don't have infection or anything, but this is because of that, not drinking water, and then you get infection also. So this way, and your immune system is weak. That's the other thing. Too much stress, not drinking fluids, and worry too much, you know, and then your immune system get low, and then whatever infection you know you get it. And most frequently get infection, and then doctor give you the antibiotics. So when you take the antibiotics, it's okay for that time, but again after a month, 2 months, then again you get infections. So that you have to be prevented. In homeopathic, homeopathic just takes care of the immune system. We have, our body have a healing powers. And then when our body is, getting healing power, and this way, you don't have to take other things, And homeopathic herbal medicine, that will help you to stimulate your healing powers, So this way you get better and you get to stay healthy rather than, and usually drinking water, that has to do it. That's something that we always talk about. That's like the key of everything, every disease, every pain, everything, that the water is very, very important in our regular diet. Dr. Chaudhary, also want to talk about lupus. A lot of people have lupus, and then their immune system get very weak. Autoimmune problems, right. And then, of course, then they are back on steroids and stuff like that. Does homeopathy have anything to treat lupus? Yes, I do have so many patients like that, and especially autoimmune problems, homeopathic is the number one. And nutritional supplements and lifestyle changes and all those things. So they can get rid of their steroids also, because allopathic, they just give you the steroid for temporary relief, and then you just keep taking it, and people have more side effects because of the steroid, and keep going on, these things. So homeopathic herbal medicine is excellent, and they just need to call me and then get your stuff at home, you don't have to come. And what about for when कभी-कभार ऐसे भी होता है कईयों के psoriasis की प्रॉब्लम होती है, बच्चों की भी होती है, बड़ों में भी होती है, उसमें भी आप थोड़ा सा बताएं होम्योपैथी में कैसे आप जी, वही भी ऑटोइम्यून प्रॉब्लम ही है आपकी, लाइक, और होम्योपैथिक हर्बल मेडिसिन क्या होता है कि आपके सिस्टम को रेगुलेट करती है। वो ऐसा नहीं होता कि जब इन्फेक्शन है तो एंटीबायोटिक दे दो, पेन है तो पेन किलर दे दो, नो, नॉट लाइक दैट। सो ईच पर्सन इज इंडिविजुअली, उसका टेक केयर, उसकी हिस्ट्री ली जाती है, उसका प्रॉब्लम क्या है, किस वजह से हो रही है, तो फिर उसको दवा भी रेकमेंड करते हैं, प्लस उसको डाइट का भी बताते हैं, क्या खाना पीना है, क्या लाइफस्टाइल चेंज करना है। सोराइसिस जो है वो बहुत ज़्यादा स्ट्रेस की वजह से बहुत ट्रिगर होती है। अगर आपको बहुत ज़्यादा स्ट्रेस है लाइफस्टाइल में, मतलब इस तरह के बहुत सारी चीज़ें करते हैं, काम भी, जॉब भी, मतलब, और स्कूल जा रहे हैं, मतलब बहुत ज़्यादा हैसल, घर के काम है, मतलब इस तरह की आपको रेस्ट का वो नहीं है टाइम, और अगर आपको स्ट्रेस ज़्यादा होगा तो सोराइसिस फिर फ्लेयर अप हो जाती है। इवन आप यू गेट बेटर, बट अगेन इफ यू हैव स्ट्रेस। और खाने पीने में भी जो है वो इस तरह की चीज़ें ना खाएं, जो कि स्पेशली नट्स जो है, अगर आप स्किन का प्रॉब्लम है तो नट्स बहुत लोग खाते हैं, तो और अक्सर सिर्फ नट्स ना खा के स्किन सही हो जाती है, लाइक दैट। तो कई चीज़ें लोग समझते हैं कि ये अच्छी है आपके, इससे हर एक से सुन के, कहीं सोशल मीडिया से देख के वो सारे फॉलो करना शुरू कर देते हैं। हर एक बंदे को उनकी बॉडी के हिसाब से ही होम्योपैथिक, हर्बल, न्यूट्रिशन या फूड का एडिशन करना चाहिए। Dr. Chaudhary, also I do want to talk to you about fatty liver. So a lot of people we see when they get their test done, when they go to their doctor, primary care doctor, and then they get the results. One of the biggest thing that people I see often is fatty liver, and then their cholesterol is high. What would you suggest preventing? And once you are diagnosed with fatty liver, how can you prevent that? देखिए, फैटी लीवर इज जस्ट लाइक, अगर पर्सन में बॉडी फैट ज़्यादा हो जाती है तो लीवर में भी फैट हो जाती है। उसके सेल जो है, अगर फैट ज़्यादा होगी, जाहिर है तो उसका वॉल्यूम जो है, अगर वो जो कम, जो लिवर है इज़ अ लैब ऑफ द बॉडी। तो अगर आपकी जो फैट ज़्यादा हो जाएगा तो वो पूरा काम नहीं करेगा।
तो उसमें फूड के लिए फूड का है कि आपने फैटी चीज़ें नहीं खानी, आपका वज़न ज़्यादा है तो उसको कम करना है। तो होम्योपैथिक में लिवर के लिए बहुत अच्छे जो फार्मूलेशंस हैं, उसमें एक लिवर फार्मूला भी है हमारा, और होम्योपैथिक के एक ड्रॉप्स आते हैं हिपैटिसान, और अगर उनको वेट का प्रॉब्लम है तो उसके लिए भी देते हैं। और आप ना ऑयली, सर सबको पता ही है कि क्या फूड नहीं खाना, लेकिन वो ज़्यादा खा के, और स्पेशली जो सबसे ज़्यादा प्रॉब्लम होता है फूड, अगर रात को आप खा के सो जाते हैं तो वो सबसे ज़्यादा प्रॉब्लम करता है। तो उन चीज़ों से बचना चाहिए। होम्योपैथिक में ऑफ कोर्स आपको स्क्रीन पे भी देख रहे हैं लिवर फार्मूला, ये आपको लेते रहना चाहिए। अपना हर बॉडी ऑर्गन का अपना टेक केयर करना चाहिए आपको, क्योंकि आप अपनी, मैं ऑलवेज ये बात करता हूँ कि आप अपनी गाड़ी का जो है वो ज़्यादा टेक केयर करते हैं, तो व्हाट अबाउट योर आईज, योर हेयर, योर स्किन, योर लिवर, योर किडनीज, यू नो ऑल दोज थिंग्स, यू नो, मतलब उसका टेक केयर करते रहना चाहिए। और प्रिवेंशन इज़ ऑलवेज बेटर देन क्योर। और उसके अलावा अपना लाइफस्टाइल, अपने आप को ईजी रखें, बहुत ज़्यादा मतलब भाग दौड़ में लग लग के आपने अपने, मतलब स्पेशली यंग एज में देखते हूँ लोग ना, बाल उनके गंजे हो जाते हैं। और पूछा कि मेरे फादर भी गंजे हो गए थे, वो 50 साल में गंजे हुए थे और आप अभी 25 साल में गंजे हो रहे हैं। ये कोई एक्सक्यूज़ नहीं है। अपना टेक केयर करें, अपने खाने पीने में रेस्ट, और इससे आपकी हेल्थ अच्छी रहेगी। आप अभी बात कर रहे थे हेयर लॉस की जैसे है, तो व्हाई डोंट वी टॉक अबाउट दैट? आई थिंक दैट्स आल्सो वेरी कॉमन दीस डेज, यू सी, स्पेशली मेन की अगर बात करें कि बहुत जल्दी हेयर लॉस होता है। एंड बिल्कुल आपने सही कहा है कि बहुत ही यंग एज में दे माइट बी इन लाइक इन अर्ली 20s एंड दे आर हैविंग द हेयर फॉल। और यहाँ देखा गया कि बहुत लोग ऑयल नहीं यूज़ करते बालों के लिए। हाँ जी, बिल्कुल। तो मेरी सजेशन ये है उन लोगों के लिए कि आप रात को सोते वक्त सर में मालिश कर लें ऑयल की, हफ्ते में 1-2 दफ़ा जितना भी कर सकते हैं, और सुबह जो शावर ले लें तो यू डोंट हैव टू वरी अबाउट कि भाई आपके बाल चिपचिपे हो रहे हैं, यू नो दैट दिस लाइक दैट। तो उसके लिए आर्नी का हेयर ऑयल जो है वो बहुत अच्छा है हमारा, वो यूज़ करना चाहिए। आर्नी का ऑयल शैम्पू है, वो I recommend my all the patients, and they use and they are feeling very good। और फिर न्यूट्रिशनल सप्लीमेंट भी उनको रेकमेंड किया जाता है कि जो आपकी अंदर से कमज़ोरी है उसको ठीक किया जाए, और अगर स्ट्रेस की वजह से लूज़ हो रहे हैं या हार्मोनल इम्बैलेंस की वजह से लूज़ हो रहे हैं, तो उसके लिए फिर अलग अलग से होम्योपैथी की मेडिसिन दी जाती है। एंड आई थिंक आपने एक्चुअली, आई डिड इवन ट्राई द आर्निका हेयर ऑयल एंड इट स्मेल्स रियली गुड। इट्स नॉट समथिंग कि हाँ अगर दिन में भी अगर लगा के कहीं जाए, इट यू डोंट फील awkward कि हाँ भी कोई स्मेल है। It's really smells really nice। Right, that's right। And it's some sort of flower। जी, आर्नी का हेयर ऑयल, आर्नी का एक्सट्रैक्ट होता है, उसमें और भी बहुत सारी डिफरेंट हर्ब्स हैं जो कि बालों के लिए अच्छी होती है। और यू नो अपना टेक केयर करना है आपको। प्रिवेंशन इज ऑलवेज। शुरू कर दिया है क्या? बैग कम हम लेने हैं, है ना, स्पेशली वुमेन। बैग में सामान कम डालना है, पानी और एप्पल तो डेफिनेटली है। सोशल मीडिया जो मैंने तो शुरू कर दिया है, आई होप एंड आई विश टू ऑल द व्यूअर्स कि तुसी भी ये शुरू कर दो कि सोशल मीडिया तो जितना थोड़ा जिहा दूर हो सकते हो कोशिश करो। एंड देन हील्स पाना तो खैर विल टॉक अबाउट दैट लेटर। एंड टू आस्क एनी क्वेश्चंस, अगर थोड़े कोई भी डिटेल्स विच होर सवाल ने, तुसी ना दे व्हाट्सएप ते उन्होंने मैसेज कर सकते हो। And Dr. Chaudhary always call back and then answer your questions। ਤੁਹਾਨੂੰ ਕੋਈ ਵੀ ਕਿਸੇ ਚੀਜ਼ ਦੀ ਵੀ ਲੋੜ ਹੈਗੀ ਆ, ਤੁਸੀਂ ਇਹਨਾਂ ਦੇ ਵੈਬਸਾਈਟ ਤੇ ਜਾਣਾ ਚਾਹੁੰਦੇ, you can go to his website also। ਇਹਨਾਂ ਦੇ 2 ਲੋਕੇਸ਼ਨ ਨੇ, one in Jackson Heights ਦੇ ਵਿੱਚ and one in Richmond Hill ਦੇ ਵਿੱਚ। ਤੇ ਤੁਸੀਂ ਪਰਸਨਲੀ ਜਾ ਕੇ ਵੀ ਜਾਣਾ ਚਾਹੁੰਦੇ ਉਹ ਵੀ ਕਰ ਸਕਦੇ ਹੋ ਤੇ ਕਾਲ ਵੀ ਕਰ ਸਕਦੇ ਹੋ। ਐਂਡ ਦ ਵੈਬਸਾਈਟ, the online website is at the bottom of the screen। So thank you so much again for tuning in, and thank you so much, Dr. Chaudhary। We'll see you next Thursday। And to all